नव नतीजे का अगर आप तीन मिलेगा मैडम साहिबा आज एक नहीं दो नहीं दस नहीं हजारों नहीं लाखों लोग तिरंगा लेके घूम रहे हैं हर गवर्नमेंट की बिल्डिंग पे तिरंगा लहरा रहा है बड़े शान से और राष्ट्रगान के अंदर में कोई आदमी सिगरेट नहीं पी रहा है कोई आदमी सिगरेट नहीं पी रहा है कोई आदमी कहीं घूम नहीं रहा है राष्ट्रगान का जो अपमान होता था वो सारा बंद हुआ हड़ताल के कैलेंडर बंद हुए या नहीं हुए बोलिए हुए या नहीं हुए आज हम यहाँ एक सरकार बनाने की प्रक्रिया जारी करने वाले हैं क्या वो सरकार फिर से उन लोगों के हाथ में जाना चाहिए जो गुप्तार रोड पे बैठ करके इस राज्य को आगे ले जाने की बात नहीं करते हैं पीछे लेने की बात करते हैं हमने 370 को समाप्त किया आज 5 साल हो गया अब कह रहे कि फिर 370 लाएंगे रेजोल्यूशन पास किया हम फिर से इकोनॉमी लाएंगे ग्रेटर इकोनॉमी यानी 2000 में कह रहे थे 1950 में ले जाएंगे राज्य को 2024 में कह रहे हैं 2019 में ले जाएंगे ये राज्य को पीछे ले जाने वाला पार्टी है आगे ले जाने वाला नहीं है हम कह रहे हैं जम्मू कश्मीर को 2047 में जब विकसित भारत बनेगा मोदी जी के नेतृत्व में बीजेपी के नेतृत्व में उस विकसित भारत में पहले 10 राज्यों में जम्मू कश्मीर को खड़ा करेंगे मित्रों मैं आपको जा कह रहा हूं ये चुनाव जो है ये 10 साल के बाद में लोकतंत्र का पर्व आया है और ये पर्व ऐसे वक्त में आया है जब देश के अंदर में एक संविधान में एक रेडिकल चेंज हुई है एक आमूलचूल परिवर्तन हुआ है धारा 370 के प्रावधान को निगेट किया गया उनको खत्म किया गया 35A को हटाया गया उसके हटाने के बाद में आज ये पहली इलेक्शन हो रही है असेंबली की आपने इसके ऊपर मोहर लगानी है मोदी जी के इस फैसले के ऊपर मैं कह रहा हूं ये इलेक्शन नहीं है इलेक्शन में कोई आदमी 2000 वोट से जी जाता है 5000 वोट से जीतता है इस इलेक्शन में आपका रईसवारी होगा रेफरेंडम होगा और आपने अधिक से अधिक वोटों से जिताना है जिताएंगे आप जिताएंगे भैया यार फोन थोड़ा नीचे कर मैं आपसे प्रार्थना करता हूं इस बार में आप कोई 370 को वापस नहीं कर सकता माई का लाल वापस नहीं कर सकता मैं बता सकता हूं आज 370 खत्म हुआ कश्मीर में अमन चैन की सांस ली आज कश्मीर में जो है शांति है पत्थरबाजी खत्म हुई है आज पत्थरबाजी के साथ में आज अगर आप देखेंगे कश्मीर के होटल्स फुल हैं आज शिकारे वाला खुश है हाउस बोट वाला खुश है
आज होटल वाला खुश है, ढाबे वाला खुश है, रेस्टोरेंट वाला खुश है, टेम्पू वाला खुश है, आज ऑटो वाला खुश है, बस वाला खुश है। कश्मीर में एक आर्थिक मुक्ति आ रही है, ਲੋੜ ਨਹੀਂ ਹੈ ਕਿਉਂਕਿ ਇੰਨੇ ਲੋਕ ਵੋਟ ਮੰਗਣੇ ਵਾਸਤੇ ਆਪਣੇ ਵਾਸਤੇ ਲਈ ਜਾਂਦੇ ਨੇ। ਮਹੀਨਾ ਪਹਿਲੇ ਅਸੀਂ ਇੰਨੀ ਬਾਹਰ ਕੱਢਿਆ ਵੀ ਸਾਡੇ ਵਾਸਤੇ ਵੋਟ ਮੰਗੋ, ਕਿਉਂਕਿ ਇਹ ਲਾਲਾ ਜੀ ਦੀ ਵਿਰਾਸਤ ਵੀ ਹੈ, ਇਹਦਾ ਪੁੰਨ ਪ੍ਰਤਾਪ ਵੀ ਹੈ, ਮਿਹਨਤ ਵੀ ਹੈ, ਇਮਾਨਦਾਰੀ ਨਿਸ਼ਠਾ ਕਰਨੇ ਜਿਸ ਵੇਲੇ ਜਿੰਨਾ ਵੇਲੇ ਹਰ ਮੌਕੇ ਹਰ ਪਲ ਲੋਕਾਂ ਦੇ ਵਿਚ ਰਹਿੰਦੇ ਨੇ। ਇਹ ਕਈ ਵਰ੍ਹੇ ਦੀ ਤਪੱਸਿਆ, ਸੇਵਾ ਤੇ ਸਮਰਪਣ ਦਾ ਨਤੀਜਾ ਤੇ ਐਸੇ ਸਾਰੇ ਕਿਸੇ ਵੀ ਨੇਤਾ ਹੀ ਵੋਟ ਮੰਗਣ ਦੀ ਲੋੜ ਨਹੀਂ ਹੁੰਦੀ, ਲੋਕ ਬਲਗਾਰਦੇ ਹੁੰਦੇ ਵੀ ਕਦੋਂ ਵੋਟ ਪਾਉਣਾ ਹੈ ਤੇ ਤੁਸੀਂ 10 ਵਰ੍ਹੇ ਬਲਗਣਾ ਪਿਆ, ਇਹ ਵੀ ਨੰਬਣਾ ਹੈ। ਬਾਕੀ ਰਾਮ ਮਾਧਵ ਜੀ ਠੀਕ ਲਾਰਦੇ ਹੈ, ਪਵਨ ਹੋਰ ਛੜੇ ਇਹ ਜੰਮੂ ਵੈਸਟ ਦੇ ਗਏ ਨਹੀਂ ਹੈ ਨੇਤਾ, ਇਹ ਸਾਡੇ ਪ੍ਰਦੇਸ਼ ਦੇ ਨੇਤਾ ਵੀ ਹਨ ਤੇ ਉਧਮਪੁਰ ਦਾ ਜ਼ਿਲ੍ਹਾ ਦੇ ਅੰਦਰ ਸਪੁਰਦ ਕੀਤੇ ਦਾ, ਇਹਨਾਂ ਸਾਰੀਆਂ ਸੀਟਾਂ ਜਿਤਾਈਏ ਦੇਣ ਦੇ ਅਸੀਂ, ਠੀਕ ਹੈ। ਇਹਦੇ ਵੋਟ ਮੰਗਣੇ ਦੀ ਕਲਾ ਸ਼ੈਲੀ ਤੇ ਜਿਹੜਾ ਇਹਦਾ ਲੋਕਾਂ ਕੰਨੇ ਸੰਪਰਕ ਹੈ, ਕਨੈਕਟ ਹੈ, ਉਹਦਾ ਪੂਰਾ ਲਾਭ ਸੰਗਠਨ ਕੀ ਥੋਰ ਅਸੀਂ ਇਹ ਅਪੇਕਸ਼ਾ। ਲੇਕਿਨ ਅਭਿਆਨ ਹੈ ਤੇ ਔਪਚਾਰਿਕਤਾ ਵੀ ਹੁੰਦੀ ਹੈ ਤੇ ਤੁਸੀਂ ਇੰਨੇ ਪ੍ਰੇਮ ਕਰਦੇ ਇੱਥੋਂ, ਪਿਛਲੀ ਵਾਰੀ ਮਹੀਨਾ ਪਹਿਲੇ ਵੋਟ ਪਾਏ, 2 ਮਹੀਨੇ ਪਹਿਲੇ ਤੇ ਸਾਰੇ ਕੋਲ ਪਹਿਲੇ ਤੇ ਤੁਹਾਡਾ ਧੰਨਵਾਦ ਕਰਨਾ ਤੇ ਸਿਰ ਨਮਨ ਕਰੀਏ, ਕੋਟੀ ਕੋਟੀ ਧੰਨਵਾਦ। ਉਧਮਪੁਰ ਨੇ ਅਸੀਂ ਕੀ ਲਗਭਗ 90,001 ਲੱਖ ਦੀ ਲੀਡ ਦਿੱਤੀ ਲੋਕ ਸਭਾ ਵਿਚ ਤੇ ਜੀਤ ਦਾ ਸ਼੍ਰੇ ਵੀ ਸਹੀ ਮਾਨੇ ਚ ਉਧਮਪੁਰ ਦੇ ਸਹੀ ਹੁੰਦਾ। ਔਰ ਸਾਡੀਆਂ 18 ਕਾਨਸਟੀਚੁਐਂਸੀਆਂ ਚ ਸ਼ਾਇਦ ਜੰਮੂ ਚ ਉਸ ਚਾਲੀ ਨਹੀਂ ਹੋ ਸਕਿਆ, ਲੇਕਿਨ ਇੱਥੇ ਸਾਡੀਆਂ ਜਿੰਨੀਆਂ 14 ਕਾਨਸਟੀਚੁਐਂਸੀਆਂ ਅਪੇਕਸ਼ਿਤ ਹੁੰਦੇ ਸਾਰੇ ਸਾਡੀ ਲੀਡ ਰਹੀ, ਜਿੱਥੇ ਸਾਡੀ ਪਹਿਲੇ ਵੀ ਲੀਡ ਨਹੀਂ ਹੁੰਦੀ ਉੱਥੇ ਅਸ ਪਿਛੇ, ਭਾਵੇਂ ਬਣਾਲ ਹਾ, ਭਾਵੇਂ ਦਰਵਾਲ ਹਾ, ਭਾਵੇਂ ਡੋਡਾ ਹਾ, ਪਰ ਉੱਥੇ ਵੀ ਸਾਡੀ ਪਿੱਛੇ ਰਹਿਣੇ ਦੀ ਸੰਖਿਆ ਘਟੀ, ਭਦਰਵਾਜ ਹੈ 750 ਵੋਟ ਹੈ ਕਹਿੰਦੇ। ਉਹਦਾ ਇਹ ਨਤੀਜਾ ਹੈ ਕਿ ਸਾਡੀ ਸਾਰੀ ਦੀ ਸਾਡੀ ਟੀਮ ਜਿਹਦੇ ਚ ਉਧਮਪੁਰ ਦੀ ਟੀਮ ਦਾ ਪ੍ਰਮੁੱਖ ਰੋਲ ਹੈ, ਇਹਨੇ ਇਸ ਚਾਲੀ ਦੀ ਭੂਮਿਕਾ ਅਦਾ ਕੀਤੀ ਕਿ ਉਹਦਾ ਇੱਕ ਸੰਦੇਸ਼ ਬਾਕੀ ਪੜੋਸੀ ਜ਼ਿਲ੍ਹੇ ਚ ਵੀ ਗਿਆ ਤੇ ਕਠੂਏ ਤੇ ਉਧਮਪੁਰਾ ਸ਼ੁਰੂ ਹੋਈ ਦੀ ਇਹ ਜਿਹੜੀ ਵਿਜੇ ਯਾਤਰਾ ਸੀ ਉਸਨੇ ਆਪਣਾ ਅਸਰ ਚੜ੍ਹਾਉਣ ਦੇ ਬਾਅਦ ਵੀ ਦੱਸਿਆ, ਉੱਥੇ ਵੀ ਸਾਡੀ ਉਸ ਚਾਲੀ ਦਾ ਪਰਫਾਰਮੈਂਸ ਰਹੀ ਜਿਹੜੀ ਕਿ ਬੜੇ ਲੋਕਾਂ ਜਿਸਦੀ ਉਮੀਦ ਨਹੀਂ। ਹੁਣ ਗੱਲ ਇਹ ਹੈ ਕਿ ਦੱਸੇ ਚੁਣਾਵ ਹਨ ਉਹ ਵੀ 370 ਦੇ ਬਾਅਦ ਤੇ ਸਾਰੀ ਦੁਨੀਆ ਦੀ ਨਜ਼ਰ ਹੈ ਸਾਡੇ ਇਲੈਕਸ਼ਨ ਉੱਪਰ। ਇਹ ਇਲੈਕਸ਼ਨ ਸਾਡਾ ਜੰਮੂ ਕਸ਼ਮੀਰ ਦਾ ਨਹੀਂ, ਸਾਡਾ ਉਧਮਪੁਰਾਂ ਦਾ ਨਹੀਂ। ਤੂੰ ਦੇਖਦੇ ਜਾਓ ਅਗਲੇ ਹਫ਼ਤੇ ਤੱਕ ਕਿੱਥੇ ਸਾਰੇ ਹਿੰਦੁਸਤਾਨ ਦਾ ਤੇ ਬਾਹਰ ਦਾ ਵੀ ਮੀਡੀਆ ਪੁੱਜੀ ਜਾਣਾ। ਲੇਕਿਨ ਹਕੀਕਤ ਇਹ ਹੈ, ਮੈਂ ਉਸ ਦਿਨ ਪਰਸੋਂ ਸ੍ਰੀਨਗਰ ਵੀ ਖੜੋਤਾ ਸੀ, ਉੱਥੇ ਵੀ ਮੈਂ ਥੋੜੀ ਜਿਹੀ ਗੱਲ ਕਰਨ ਦੀ ਜ਼ਰੂਰਤ ਕੀਤੀ ਵੀ ਭਾਵੇਂ ਕਾਂਗਰਸ ਨੈਸ਼ਨਲ ਕਾਨਫਰੰਸ ਜੇ ਵੀ ਗਲਾਨ, ਆਮ ਕਸ਼ਮੀਰ ਦਾ ਨਾਗਰਿਕ ਵੀ ਗਲੀ ਕੁਚੇ ਚੱਲਣ ਵਾਲਾ ਆਪਣੇ ਅੰਦਰ ਰਾਹਤ ਮਹਿਸੂਸ ਕਰਾਂਦਾ। ਕੋਈ ਮਾਂ ਪਿਓ ਹੀ ਜਾਂਦਾ ਵੀ ਉਹਦਾ ਬੱਚਾ ਕੁਰਬਾਨ ਹੋਇਆ, ਭਾਵੇਂ ਆਜ਼ਾਦੀ ਦੇ ਨਾਂ ਉੱਪਰ ਹੋਇਆ, ਭਾਵੇਂ ਕਿਸੇ ਨਾਂ ਉੱਪਰ ਹੋਇਆ, 3 ਪੀੜ੍ਹੀਆਂ ਤੇ 3 ਦਸ਼ਕ ਗੁਜ਼ਰੀ ਜਾਣ ਦੇ ਬਾਅਦ ਅਸੀਂ ਇਹ ਨਿਜ਼ਾਮ ਧੋਇਆ।
ਔਰ ਸਾਹਸ ਦੇ ਉਸ ਸੰਘਰਸ਼ ਦੀ ਵਿਰਾਸਤ ਦਾ ਨਿਕਲੇ ਨੇ ਆ ਜੀ ਹੁਣ ਗਲਾਰਦੇ ਰਾਮ ਮਾਧਵ ਜੀ ਵੀ ਸ਼ਾਮਾ ਪ੍ਰਸਾਦ ਮੁਖਰਜੀ ਦੇ ਪੰਡਿਤ ਪ੍ਰੇਮ ਨਾਥ ਡੋਗਰਾ ਤੇ ਫਿਰ ਪ੍ਰੋਫੈਸਰ ਚਮਨ ਲਾਲ ਤੇ ਲਾਲਾ ਸ਼ਿਵਚਰਨ ਹੋਰ ਜਿਹਨੇ ਸਦਾ ਸੰਘਰਸ਼ ਕੀਤਾ ਲੇਕਿਨ ਜਿਹਨੇ ਇਹ ਠੱਗਿਆ ਜਾਂਦਾ ਕਿ 370 ਤੁਹਾਡੇ ਵਾਸਤੇ ਹੈ ਉਹਨੇ ਵੀ ਹੁਣ ਸਮਝੋਇਆ ਕਿ ਅਸੀਂ ਸਾਡੇ ਨੇਤਾ ਠੱਗਦੇ ਰਹੇ ਆਪਣੇ ਬੱਚੇ ਪਾਈ ਉਹਨੇ ਅਮਰੀਕਾ ਤੇ ਇੰਗਲਿਸਤਾਨ ਪੜ੍ਹਨੀ ਤੇ ਗੁਆਂਢੀ ਆਖਿਆ ਆਪਣਾ ਬੱਚਾ ਭੇਜ ਆਜ਼ਾਦੀ ਦੀ ਲੜਾਈ ਲੜਨੀ ਡਾਕਟਰ ਸਿੰਘ ਮੈਂ ਕਿਹੜਾ ਆਜ਼ਾਦੀ ਦਾ ਫਾਰਮੂਲਾ ਮਾਰਟਿਨ